वाहेगुरु जी का खालसा, वाहेगुरु जी की फतह। बहुत कुछ नवरीत बारे इन्हां 15 दिनों विच दसिया जा चुका है। उसकी शहादत बारे बहुत सारे एविडेंस ने जिहड़े साडे सारिआं कोल आ चुके हैं, और उस केस नूं लैके एक पटीशन हाई कोर्ट विच पाई गई है जिहड़ी स्वीकार कर ली गई है। और हाई कोर्ट वल्लों दिल्ली सरकार ते पुलिस तो वो सारे एविडेंस जिहड़े कलैक्ट करके मंग लए गए। मैं इस तो अलग दूसरी जिहड़ी गल करना चाहुंदा हाँ, जिस दिन नवरीत की शहादत हुई 26 जनवरी वाले दिन सवेर तो बड़ा उत्साह वाला माहौल सी। मैं राजस्थान वाले बॉर्डर से सी, बच्चे इधर सीगे ते साडा फोन ते कम्युनिकेशन हैगा सीगा लास्ट मोमेंट तक। पर लगभग 1:30 बजे के करीब मैनू मेरे भतीजे का फोन गया कि नवरीत दे चाचा जी गोली लग गई। मैं क्या ज़्यादा तो नहीं लगी? कहता चाचा जी ज़्यादा लग गई। जो उन्हें ज़्यादा लग गई कही तो मैं समझ आ गई भाई नवरीत जिहड़ा हुण मेरे ख्याल साढ़े विच नहीं हैगा। इन्हें मैंने कहा तुम जल्दी आ जाओ, फासला बहुत सी 150-200 किलोमीटर का। मैं पहुँचन लग्या भी इतने 7:30 बज गए सी, तो मेरे पोते का शरीर इतने सामने पिया सीगा इतने। और मैं उसनों उस टाइम जदों मैं उसनों वेख्या और मैं उसनों चूमिया, और जिहड़ी तकलीफ सी उह तां बयान नहीं कीती जा सकती। पर वो शहादत जिहड़ी सी, क्योंकि साडा जिहड़ा शहादतां दा इतिहास है सिख कौम दा, उस टाइम वो मेरे नाल मेरा इतिहास भी खड़ा सी कि उन्हां उस शहादतां दे उस इतिहास दे विच इक होर शहादत मेरे सामने पई सी जिस नूं मैं वेख रहा सी। क्योंकि जिस परिवार चों मैं आउंदा हाँ, ये अकाली मोर्चिआं दे विच इक सरगर्म परिवार रहा है। मेरे दादा जी मेरे बापू जी के सके फुफड़ जी सन सरदार लक्ष्मण सिंह जी धारोवाल, जिन्होंने ननकाणा साहब के साके दौरान जंडना बन के शहीद किया गया सी। ये 5वीं पीढ़ी दे विच फिर साडे परिवार दे विच इक शहादत हुई है। मैं उस ते माण महसूस कर सकता हाँ। तकलीफ साडी है क्योंकि साडे मेरे परिवार विच मेरे वड्डे बेटे दे कोले सिर्फ इक्को बच्चा सी, और एक बेटी उन्हां दी जिहड़ी बाहर कनाडा दे विच पढ़ रही है। अज साडे मेरे वड्डे बेटे दे घर नूं जिंदरा वजन की नौबत आई हुई, पर यह साडा परिवारिक हैगा मसला। जितों तक उसकी शहादत का मसला है, वह बहुत वड्डी शहादत है, सानू माण है कि उसने काज वास्ते शहादत दित्ती। पर मैं उस दिन का जिक्र जरूर करना चाहूँगा जदों इत्थे मंच के सामने मेरे पोते की डेड बॉडी पई सी, तो मेरे ते सवाल किया गया सी मंच वालों कि तुसीं की करना है। तो मैं एक ही गल कही सी कि यह हुण साडी प्रॉपर्टी नहीं है, ये हुण किसान संघर्ष की प्रॉपर्टी है। किसान संघर्ष के आगू ये तय करन कि उन्होंने की करना है। पर उस वो दिन की शाम जिहड़ी सी इस तरह की बहुत तरह की डरावनी एक शाम सी। साडी लीडरशिप जिहड़ी सी वो भी एक तरह नाल इस सारे जिहड़ा मूवमेंट सी उत्तों अस्त व्यस्त सारा कुछ होया होया सी, और साडी शायद लीडरशिप नूं भी समझ नहीं सी आ रही कि असीं की कहना और की करना। इहो जिहा माहौल सी। तो फिर जो साडे कोल कोई विकल्प नहीं सी, तो फिर असी बच्चे की लाश जिहड़ी सी उह घर लै गए। घर लै जाण तो बाद असी पहला रामपुर उन्हां दा पोस्टमार्टम होया, जिहड़ियां कि फॉर्मेलिटियां इत्थे होणियां चाहीदियां सी दिल्ली दे विच, उह नहीं हो सकियां क्योंकि साडे नाल उस टाइम खड़े होण वास्ते कोई इहो जिहा मजबूत लीडरशिप च नहीं सी हैगा आगू जिहड़ा साडे नाल खड़ा हुंदा, ते असीं उस दे भरोसे इत्थे खड़े हुंदे। फिर असी नवरीत दी डेड बॉडी जिहड़ी रामपुर लै गए, उत्थे असी पोस्टमार्टम करवाया। पोस्टमार्टम दे विच बिल्कुल क्लीयर है कि जिहड़ी मौत है वह गोली लगन नाल होई है। हालांकि कॉज ऑफ डैथ दे भी डॉक्टर ने नहीं यह खुलासा किया कि गोली लगन नाल मौत हुई है, पर बाकी जो कुछ उन्हें लिखा है वो सिर्फ कोई सारा कुछ ही है कि गोली लगन नाल मौत हुई। उस दिन जिहड़ा साडा मतलब साडे परिवार ते जिहड़ा सब तो वड्डा औखा समां सी, मैं शुक्रिया अदा करूँगा सरदार सुखपाल सिंह खहरा दा जिहड़े पंजाब दे विच लीडर ऑफ अपोजिशन रहे ने विधानसभा दे। सब तो पहला इन्होंने मेरी बांह फड़ी और ये मेरे नाल आए, और इन्होंने मैंने हौसला दिता भी मैं तुहाडे नाल खड़ा है, दसो आपां ने की करना। और वो दिन ते अज दा दिन मेरे ख्याल इन्हां 15 दिनों विच कोई दिन इहो जिहा नहीं गुजरिया होना जिस दिन खहरा साहब ने नवरीत की गल नहीं की किसी प्लेटफॉर्म से,
ਕਿਸੇ ਸਭਾ ਵਿੱਚ ਕਿਸੇ ਵਿਧਾਨ ਸਭਾ ਵਿੱਚ ਹਰ ਥਾਂ ਇਹ ਸਾਡੇ ਨਾਲ ਖੜੇ ਹੋ। ਜਿੱਦਣ ਨਵਰੀਤ ਦਾ ਭੋਗ ਸੀ 4 ਫਰਵਰੀ ਨੂੰ, ਉੱਦਣ ਸਾਡੇ ਦੇਸ਼ ਦੀਆਂ ਸਾਰੀਆਂ ਅਪੋਜੀਸ਼ਨ ਪਾਰਟੀਆਂ ਦੇ ਆਗੂ ਸਾਡੇ ਨਾਲ ਉੱਥੇ ਗਏ ਸੀ, ਕਿਸਾਨ ਆਗੂ ਵੀ ਉੱਥੇ ਸਾਡੇ ਨਾਲ ਪਹੁੰਚੇ ਸੀ। ਟਕੈਤ ਸਾਹਿਬ ਦਾ ਬੇਟਾ ਸੀਗਾ ਔਰ ਬਲਦੇਵ ਸਿੰਘ ਸੀਗਾ, ਚੜੂਨੀ ਸਾਹਿਬ ਸੀਗੇ, ਡੱਲੇਵਾਲ ਸਾਹਿਬ ਸੀਗੇ ਔਰ ਹੋਰ ਵੀ ਬਹੁਤ ਸਾਰੇ ਲੋਕ ਸੀਗੇ ਜਿਨ੍ਹਾਂ ਨੇ ਸਾਨੂੰ ਉਸ ਸਮੇਂ ਆਣ ਕੇ ਹੌਸਲਾ ਦਿੱਤਾ। ਉਸ ਤੋਂ ਬਾਅਦ ਲਗਾਤਾਰ ਜਿਹੜੇ ਲੋਕ ਪੰਜਾਬ 'ਚ, ਕਿਉਂਕਿ ਮੇਰਾ ਬਹੁਤ ਸਾਰਾ ਸਮਾਂ ਪੰਜਾਬ ਦੇ ਵਿੱਚ ਲੱਗਦਾ ਹੈ, ਮੈਂ ਅੱਜ ਵੀ ਪੰਜਾਬ ਦੇ ਵਿੱਚ ਹੀ ਜ਼ਿਆਦਾ ਵਿਚਰਦਾ ਔਰ ਸਿੱਖ ਕਾਜ਼ ਲਈ ਮੈਂ ਲੜ ਰਿਹਾ ਹਾਂ ਔਰ ਪੰਜਾਬ ਲਈ ਲੜ ਰਿਹਾ ਹਾਂ। ਇਸ ਕਰਕੇ ਪੰਜਾਬ ਦੇ ਬਹੁਤ ਸਾਰੇ ਲੋਕਾਂ ਨੇ ਜਿਹੜਾ ਨਿੱਜੀ ਤੌਰ 'ਤੇ ਮੈਨੂੰ ਜਾਣਦੇ ਸੀ ਜਾਂ ਨਹੀਂ ਵੀ ਸੀ ਜਾਣਦੇ, ਉਹ ਇਸ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਸ਼ਾਮਿਲ ਹੋਏ। ਜਿਸ ਤਰ੍ਹਾਂ ਅੱਜ ਵੀ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ ਜਿਹੜੇ ਸਾਬਕਾ ਖਜ਼ਾਨਾ ਮੰਤਰੀ ਰਹੇ ਨੇ ਪੰਜਾਬ ਦੇ ਵਿੱਚ ਔਰ ਆਪਣੇ ਰਣਜੀਤ ਸਿੰਘ ਜੀ ਤਲਵੰਡੀ ਸਾਹਿਬ ਔਰ ਇਹਨਾਂ ਨਾਲ ਬਹੁਤ ਸਾਰੇ ਲੋਕ ਹੋਰ ਜਿਹੜੇ ਪੰਜਾਬ ਦੇ ਜਿਹੜੇ ਪਾਰਟੀਆਂ ਵੱਖ ਵੱਖ ਪਾਰਟੀਆਂ ਦੇ ਆਗੂ ਹਨ ਉਹ ਇੱਥੇ ਸਾਡੇ ਨਾਲ ਲੈ ਕੇ ਆਏ ਹਨ। ਅਸੀਂ ਜਿਹੜਾ ਉੱਥੋਂ ਮਾਰਚ ਲੈ ਕੇ ਚੱਲੇ ਹਾਂ, ਜਿਹੜਾ ਨਵਰੀਤ ਸ਼ਹੀਦ ਨਵਰੀਤ ਇਨਸਾਫ ਮਾਰਚ, ਸਾਡਾ ਇਹੀ ਸੀਗਾ ਮਕਸਦ ਕਿ ਨਵਰੀਤ ਦੀ ਸ਼ਹਾਦਤ ਨੂੰ ਸ਼ੁਰੂ ਵਾਲੇ ਦਿਨ ਤੋਂ ਲੈ ਕੇ ਜਿਸ ਤਰ੍ਹਾਂ ਦਾ ਉਸਨੂੰ ਜਿਹੜਾ ਮੁਕਾਮ ਉਸਨੂੰ ਹਾਸਲ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ, ਕਿਉਂਕਿ ਸਾਨੂੰ ਇੰਝ ਲੱਗਦਾ ਸੀ ਕਿ ਸਾਡੀ ਨਵਰੀਤ ਦੀ ਸ਼ਹਾਦਤ ਨਾਲ ਇਨਸਾਫ ਨਹੀਂ ਹੋਇਆ। ਅਸੀਂ ਉਸ ਨੂੰ ਲੈ ਕੇ ਅੱਜ ਅਸੀਂ ਇੱਥੇ ਪਹੁੰਚੇ। ਪਰ ਮੈਂ ਧੰਨਵਾਦ ਕਰਦਾ ਹਾਂ ਇਹਨਾਂ ਸਾਰੀਆਂ ਜਥੇਬੰਦੀਆਂ ਦਾ ਜਿਨ੍ਹਾਂ ਨੇ ਸਾਡੀ ਤਕਲੀਫ ਨੂੰ ਸਮਝਿਆ ਔਰ ਅੱਜ ਇਸ ਮੰਚ 'ਤੇ ਸਾਡੇ ਨਾਲ ਖੜ੍ਹੇ ਹੋਏ, ਸਾਨੂੰ ਇਹਨਾਂ ਨੇ ਹੌਸਲਾ ਦਿੱਤਾ, ਨਵਰੀਤ ਦੀ ਸ਼ਹਾਦਤ ਨੂੰ ਇਹਨਾਂ ਨੇ ਅਡੋਪਟ ਕੀਤਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਅਤੇ ਖਾਸ ਕਰਕੇ ਜਿਹੜੇ ਮੇਰੇ ਨਾਲ ਆਏ ਹਨ ਪੰਜਾਬ ਤੋਂ ਜਿਹੜੇ ਪੋਲੀਟੀਕਲ ਆਗੂ, ਹਾਲਾਂਕਿ ਇੱਕ ਚੀਜ਼ ਸਾਡੇ ਜਿਹੜਾ ਕਿਸਾਨ ਸੰਘਰਸ਼ ਦੇ ਵਿੱਚ ਸ਼ੁਰੂ ਤੋਂ ਇੱਕ ਅਸੀਂ ਲੈ ਕੇ ਚੱਲ ਰਹੇ ਹਾਂ ਕਿ ਅਸੀਂ ਇਸਨੂੰ ਰਾਜਨੀਤਿਕ ਨਹੀਂ ਬਣਾਉਣਾ। ਪਰ ਮੈਂ ਇੱਕ ਗੱਲ ਕਹਿੰਦਾ ਹਾਂ ਕਿ ਬੇਸ਼ੱਕ ਅਸੀਂ ਇਹਨੂੰ ਰਾਜਨੀਤਿਕ ਨਾ ਬਣਾਈਏ, ਪਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਅਪੋਜੀਸ਼ਨ 'ਚ ਨੇ ਖਾਸ ਕਰਕੇ, ਉਹਨਾਂ ਦੀ ਵੀ ਇੱਕ ਜ਼ਿੰਮੇਵਾਰੀ ਬਣ ਗਈ ਹੈ ਕਿ ਉਹ ਆਪਣੇ ਆਪਣੇ ਪਲੇਟਫਾਰਮ 'ਤੇ ਇਸ ਸੰਘਰਸ਼ ਨੂੰ ਜਿਹੜਾ ਹੈ ਉਹ ਬਣਦਾ ਸਹਿਯੋਗ ਜਿਹੜਾ ਉਹ ਕਰਨ ਸਾਰੀਆਂ ਪੋਲੀਟੀਕਲ ਪਾਰਟੀਆਂ, ਕਿਉਂਕਿ ਨਵਰੀਤ ਦੀ ਸ਼ਹਾਦਤ ਤੋਂ ਬਾਅਦ ਅਜੇ ਤੱਕ ਪਾਰਲੀਮੈਂਟ ਦੇ ਵਿੱਚ ਨਵਰੀਤ ਦੀ ਸ਼ਹਾਦਤ ਦਾ ਜ਼ਿਕਰ ਨਹੀਂ ਹੋਇਆ, ਬਾਕੀ ਸਾਰੇ ਜ਼ਿਕਰ ਹੋਏ ਨੇ। ਹਾਲਾਂਕਿ ਪੰਜਾਬ ਦੇ ਵਿੱਚ ਜਿਹੜੀ ਇਹਨਾਂ ਦੀ ਸਰਵਦਲੀ ਮੀਟਿੰਗ ਹੋਈ ਸੀ ਪੋਲੀਟੀਕਲ ਪਾਰਟੀਆਂ ਦੀ, ਉਸ ਮੰਚ 'ਤੇ ਵੀ ਆਪਣੇ ਖਹਿਰਾ ਸਾਹਿਬ ਨੇ ਇਹ ਪ੍ਰਸਤਾਵ ਰੱਖਿਆ ਔਰ ਪੰਜਾਬ ਵਿਧਾਨ ਸਭਾ ਵਿੱਚ ਮਨਜ਼ੂਰ ਕੀਤਾ ਗਿਆ। ਔਰ ਮੈਂ ਉਮੀਦ ਕਰਦਾ ਹਾਂ ਕਿ ਜਿਸ ਤਰ੍ਹਾਂ ਸੰਘਰਸ਼ ਇੱਕ ਵਾਰੀ ਉਖੜ ਗਿਆ ਸੀਗਾ 26 ਤਰੀਕ ਤੋਂ ਬਾਅਦ, ਔਰ ਉਸ ਤੋਂ ਬਾਅਦ ਸਾਡਾ ਜਿਹੜਾ ਰਾਜਸਥਾਨ ਵਾਲਾ ਸੀਗਾ ਮੰਚ ਸੀਗਾ ਜਿਹੜਾ ਸਾਡਾ ਰਿਵਾੜੀ ਵਾਲਾ, ਉਹ ਖਾੜ ਦਿੱਤਾ ਗਿਆ ਸੀ, ਉਜਾੜ ਦਿੱਤਾ ਗਿਆ ਸੀ ਔਰ ਇਹ ਵੀ ਉੱਜੜ ਚੁੱਕਾ ਸੀ ਉਸ ਦਿਨ ਮੰਚ, ਔਰ ਇੱਥੇ ਵੀ ਬਹੁਤ ਨਿਰਾਸ਼ਾ ਛਾਈ ਹੋਈ ਸੀ। ਅਗਲੇ ਦਿਨ 27 ਤਰੀਕ ਨੂੰ ਇੰਝ ਲੱਗਦਾ ਸੀ ਵੀ ਹੁਣ ਇਹ ਜਗ੍ਹਾ ਵੀ ਜਿਹੜੀ ਆ ਇੱਥੇ ਵੀ ਅੰਦੋਲਨ ਨਹੀਂ ਰਹੇਗਾ, ਪਰ ਟਕੈਤ ਸਾਹਿਬ ਵੱਲੋਂ ਉਸ ਸਮੇਂ ਜਿਹੜਾ ਸਟੈਂਡ ਲਿਆ ਗਿਆ ਔਰ ਇਹਨਾਂ ਨੇ ਜਿਸ ਤਰ੍ਹਾਂ ਦੀ ਇਹਨਾਂ ਦੀ ਅਪੀਲ ਸੀਗੀ, ਉਸ ਅਪੀਲ ਨੇ ਇਸ ਸੰਘਰਸ਼ ਨੂੰ ਦੁਬਾਰਾ ਮੈਂ ਕਹੂੰਗਾ ਕਿ ਪੈਰਾਂ ਸਿਰ ਲਿਆਂਦਾ ਔਰ ਅੱਜ ਅਸੀਂ ਫਿਰ ਇੱਕ ਮਜ਼ਬੂਤ ਸੰਘਰਸ਼ ਨਾਲ ਖੜ੍ਹੇ ਹਾਂ। ਅਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅਸੀਂ ਜਿਸ ਕਾਜ਼ ਵਾਸਤੇ ਇਹ ਸੰਘਰਸ਼ ਵਿੱਢਿਆ ਹੈ ਔਰ ਜਿਸ ਸੰਘਰਸ਼ ਦੇ ਵਿੱਚ ਮੇਰੇ ਪੋਤਰੇ ਦੀ ਸ਼ਹਾਦਤ ਹੋਈ ਹੈ, ਮੇਰੇ ਪੋਤਰੇ ਦੀ ਸ਼ਹਾਦਤ ਨੂੰ ਇਨਸਾਫ ਹੀ ਹੈ ਉੱਦਣ ਮਿਲ ਜਾਏਗਾ ਜਿਸ ਦਿਨ ਅਸੀਂ ਇਹ ਸੰਘਰਸ਼ ਜਿੱਤ ਕੇ ਨਿਕਲਾਂਗੇ। ਮੇਰੀ ਸਾਰੇ ਦੇਸ਼ ਨੂੰ, ਦੇਸ਼ ਤੋਂ ਬਾਹਰ ਵਾਲੇ ਲੋਕਾਂ ਨੂੰ ਇਸ ਸੰਘਰਸ਼ ਦੇ ਵਿੱਚ ਸ਼ਾਮਿਲ ਹੋਣ ਦੀ ਅਪੀਲ ਹੈ ਕਿ ਵੱਧ ਤੋਂ ਵੱਧ ਆਪਾਂ ਸਮਾਂ ਕੱਢ ਕੇ ਇਸ ਸੰਘਰਸ਼ ਨਾਲ ਜੁੜੀਏ। ਜਦੋਂ ਆਪਾਂ ਆਜ਼ਾਦੀ ਦੀ ਗੱਲ ਕਰਦੇ ਹਾਂ, ਆਜ਼ਾਦੀ ਦੀ ਲੜਾਈ ਲੜਦੇ ਹਾਂ, ਉਦੋਂ ਫਿਰ ਸ਼ਹਾਦਤਾਂ ਜਿਹੜੀਆਂ ਹੈ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਪਰਿਵਾਰ, ਬੇਸ਼ੱਕ ਅਸੀਂ ਸਾਡੇ ਲਈ ਮਤਲਬ ਨਿੱਜੀ ਤੌਰ 'ਤੇ ਬਹੁਤ ਘਾਟਾ ਹੈ, ਪਰ ਇਸ ਸੰਘਰਸ਼ ਨੂੰ ਸਾਡੇ ਪਰਿਵਾਰ ਵੱਲੋਂ ਜਿਵੇਂ ਵੀ ਕੋਈ ਮਜ਼ਬੂਤੀ ਮਿਲਦੀ ਹੋਈ, ਅਸੀਂ ਪੂਰਾ ਪਰਿਵਾਰ, ਪੂਰੇ ਸਾਡੇ ਭੈਣ ਭਰਾ ਅਤੇ ਰਿਸ਼ਤੇਦਾਰ ਜਿਹੜੇ ਮੇਰੇ ਸੱਜਣ ਮਿੱਤਰ ਸਨੇਹੀ ਨੇ, ਮੈਂ ਸਾਰਿਆਂ ਨੂੰ ਨਾਲ ਲੈ ਕੇ ਔਰ ਅਲੱਗ ਅਲੱਗ ਤਰੀਕੇ ਨਾਲ ਅਸੀਂ ਇਸ ਸੰਘਰਸ਼ ਵਿੱਚ ਸਮੇਂ ਸਮੇਂ ਸਿਰ ਹਾਜ਼ਰ ਵੀ ਹੋਵਾਂਗੇ, ਹਾਜ਼ਰੀ ਵੀ ਲਵਾਵਾਂਗੇ ਜਿੱਥੇ ਸਾਨੂੰ ਇਸ ਸੰਘਰਸ਼ ਦੇ ਵਿੱਚ ਸਾਡੀ ਲੋੜ ਸਮਝੀ ਜਾਏਗੀ। ਸੰਘਰਸ਼ ਮੋਰਚੇ ਵੱਲੋਂ ਜੋ ਵੀ ਸਾਨੂੰ ਉਹ ਸਾਡੇ ਲਈ ਆਦੇਸ਼ ਕਰਨਗੇ ਅਸੀਂ ਉਸ ਦਾ ਵੀ ਪਾਲਣ ਕਰਾਂਗੇ। ਅਤੇ ਉਮੀਦ ਕਰਦਾ ਹਾਂ ਤੁਸੀਂ ਸਾਰੇ, ਖਾਸ ਕਰਕੇ ਮੇਰੀ ਨੌਜਵਾਨਾਂ ਨੂੰ ਅਪੀਲ ਹੈ ਕਿ ਤੁਸੀਂ ਡਿਮੋਰਲਾਈਜ਼ ਨਹੀਂ ਹੋਣਾ। ਨਵਰੀਤ ਬਹੁਤ ਵੱਡਾ ਸੁਨੇਹਾ ਦੇ ਗਿਆ ਹੈ ਤੁਹਾਨੂੰ, ਤੁਸੀਂ ਮੇਰੇ ਲਈ ਹੁਣ ਤੁਸੀਂ ਸਾਰੇ ਨਵਰੀਤ, ਮੈਂ ਤੁਹਾਡੇ ਸਾਰਿਆਂ ਦੇ ਵਿੱਚੋਂ ਨਵਰੀਤ ਨੂੰ ਵੇਖਦਾ। ਅੱਛਾ।